ਹੈਲੋ ਪਿਆਰੇ ਬੱਚਿਓ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਸਾਰੇ ਪਿਆਰੇ ਬੱਚਿਆਂ ਦਾ। ਜਿੰਨੇ ਵੀ ਬੱਚੇ ਪੰਜਵੀਂ ਜਮਾਤ ਦੇ ਵਿਦਿਆਰਥੀ ਨੇ ਉਹਨਾਂ ਦਾ ਮੈਂ ਸਵਾਗਤ ਕਰਦਾ ਹੋਇਆ ਜੀ ਆਇਆਂ ਨੂੰ ਕਹਿੰਦਾ ਹਾਂ। ਪਿਆਰੇ ਬੱਚਿਓ, ਆਪ ਸਭ ਨੂੰ ਪਤਾ ਹੈ ਕਿ ਜਲਦ ਹੀ ਸਾਡੇ ਇਗਜ਼ਾਮ ਜਿਹੜੇ ਨੇ ਮਾਰਚ ਵਿੱਚ ਸ਼ੁਰੂ ਹੋਣ ਵਾਲੇ ਨੇ। ਸਿੱਖਿਆ ਵਿਭਾਗ ਦੀਆਂ ਹਦਾਇਤਾਂ ਦੇ ਅਨੁਸਾਰ ਜਿਹੜੇ ਪ੍ਰੈਕਟਿਸ ਪੇਪਰ ਬੱਚਿਆਂ ਨੂੰ ਭੇਜੇ ਗਏ ਨੇ, ਤੁਹਾਨੂੰ ਭੇਜੇ ਗਏ ਨੇ, ਉਹਨਾਂ ਨੂੰ ਅਸੀਂ ਦੇਖਣਾ ਹੈ, ਨਿਰੀਖਣ ਕਰਨਾ ਹੈ, ਅਭਿਆਸ ਕਰਨਾ ਹੈ, ਪ੍ਰੈਕਟਿਸ ਕਰਨੀ ਹੈ। ਉਸ ਦੇ ਸੰਬੰਧ ਵਿੱਚ ਮੈਂ ਇਹ ਵੀਡੀਓ ਲੈ ਕੇ ਆਇਆ ਹਾਂ। ਬਹੁਤ ਬਹੁਤ ਧੰਨਵਾਦ ਕਰਦਾ ਹਾਂ ਆਪਣੇ ਅਧਿਆਪਕ ਸਾਥੀਆਂ ਦਾ, ਤੁਹਾਡੇ ਪੇਰੈਂਟਸ ਦਾ, ਜਿਹੜੇ ਲਗਾਤਾਰ ਜੁੜੇ ਹੋਏ ਨੇ। ਔਰ ਆਪਾਂ ਸਕੂਲਾਂ ਦੇ ਵਿੱਚ ਵੀ ਆਪਣੀ ਮੋਨੀਟਰ ਦੇ ਉੱਪਰ, LCDs ਦੇ ਉੱਪਰ, ਪ੍ਰੋਜੈਕਟਰਸ ਦੇ ਉੱਪਰ ਇਸ ਦੀ ਦੁਹਰਾਈ ਕਰ ਰਹੇ ਹਾਂ। ਇਸੇ ਮਕਸਦ ਲਈ ਮੈਂ ਇਹ ਵੀਡੀਓ ਬਣਾ ਰਿਹਾ ਹਾਂ, ਤਾਂ ਕਿ ਸਮੂਹ ਵਿਦਿਆਰਥੀ ਜਿਹੜੇ ਪੰਜਵੀਂ ਜਮਾਤ ਦੇ ਨੇ ਉਹ ਲਗਾਤਾਰ ਇਹਨਾਂ ਪੇਪਰਾਂ ਨੂੰ ਦੇਖ ਸਕਣ। ਅੱਜ ਦੀ ਸ਼ੁਰੂਆਤ ਜਿਹੜੀ ਹੈ ਅਸੀਂ ਪੰਜਾਬੀ ਦੇ ਪੇਪਰ ਤੋਂ ਕਰ ਰਹੇ ਹਾਂ। ਔਰ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਮਿਸ਼ਨ 100% ਦਾ ਮਤਲਬ ਤੁਸੀਂ ਭਲੀਭਾਤ ਹੁਣ ਤੱਕ ਜਾਣ ਗਏ ਹੋ ਕਿ ਅਸੀਂ ਆਪਣੇ ਜਮਾਤ ਦਾ ਜਿਹੜਾ ਰਿਜ਼ਲਟ ਹੈ, ਜਿਹੜਾ ਨਤੀਜਾ ਹੈ, ਉਹ 100% ਕਰਨਾ ਹੈ। ਇਹਦੇ ਵਾਸਤੇ ਸਾਰਿਆਂ ਬੱਚਿਆਂ ਨੂੰ ਪਤਾ ਹੈ ਕਿ ਅਸੀਂ ਕੀ ਕਰਨਾ ਹੈ, ਵੱਧ ਤੋਂ ਵੱਧ ਦੁਹਰਾਈ ਕਰਨੀ ਹੈ। ਆਓ ਸਮੇਂ ਨੂੰ ਅਸੀਂ ਜ਼ਿਆਦਾ ਨਾ ਲੈਂਦੇ ਹੋਏ ਆਪਣੇ ਦੁਹਰਾਈ ਵੱਲ ਪਰਤਦੇ ਹਾਂ। ਪਿਆਰੇ ਬੱਚਿਓ, ਬਿਲਕੁਲ ਧਿਆਨ ਦੇਣਾ ਹੈ, ਆਪਾਂ ਨਾਲ ਨਾਲ ਇਸ ਨੂੰ ਸੋਲਵ ਕਰਾਂਗੇ। ਤੁਸੀਂ ਇਹ ਸੋਚੋਗੇ ਕਿ ਜੇ ਮੈਂ ਸੋਲਵ ਕਰਨਾ ਹੈ, ਮੈਂ ਹੱਲ ਕਰਨਾ ਹੈ, ਤਾਂ ਤੁਹਾਡਾ ਕੀ ਯੋਗਦਾਨ ਰਹੇਗਾ? ਤੁਹਾਡਾ ਯੋਗਦਾਨ ਗੈਸ ਕਰਨ ਦਾ ਰਹੇਗਾ, ਆਪਣੇ ਦਿਮਾਗ ਨੂੰ ਅਟੈਂਟਿਵ ਰੱਖਣਾ ਹੈ, ਬਿਲਕੁਲ ਆਪਣੀ ਸੋਚ ਨੂੰ, ਆਪਣੀ ਦੇਖਣੀ ਨੂੰ, ਫੋਕਸ ਨੂੰ ਬਿਲਕੁਲ ਤੁਸੀਂ ਸਕਰੀਨ ਦੇ ਉੱਪਰ ਰੱਖਣਾ ਹੈ। ਜਦੋਂ ਤੁਸੀਂ ਸਕਰੀਨ ਦੇ ਉੱਪਰ ਰੱਖੋਗੇ, ਸਾਹਮਣੇ ਦੇਖੋਗੇ, ਮੈਂ ਬਹੁਤ ਠਰੰਮੇ ਨਾਲ, ਆਰਾਮ ਨਾਲ ਇਸ ਨੂੰ ਪੜ੍ਹਾਂਗਾ, ਤੁਸੀਂ ਆਂਸਰ ਨੂੰ ਸੋਚਣਾ ਹੈ। ਥੋੜ੍ਹੇ ਸੈਕਿੰਡਾਂ ਦਾ ਮੈਂ ਸਮਾਂ ਦੇਵਾਂਗਾ ਤਾਂ ਕਿ ਤੁਹਾਡੇ ਅਧਿਆਪਕ ਤੁਹਾਡੇ ਨਾਲ ਬੈਠੇ ਤੁਹਾਨੂੰ ਇਹ ਗੈਸ ਕਰਨ ਦਾ ਮੌਕਾ ਦੇਣ ਕਿ ਇੱਥੇ ਇਸਦਾ ਉੱਤਰ, ਸੰਬੰਧਿਤ ਪ੍ਰਸ਼ਨ ਦਾ ਉੱਤਰ ਕੀ ਹੋਏਗਾ। ਆਓ ਸਭ ਤੋਂ ਪਹਿਲਾਂ ਇੱਕ ਪੈਰਾ ਹੈ ਸ਼ੁਰੂ ਕਰਨ ਤੋਂ ਪਹਿਲਾਂ ਬੱਚੇ, ਇੱਕ ਗੱਲ ਮੈਂ ਹੋਰ ਕਰਨਾ ਚਾਹਾਂਗਾ ਕਿ ਜਦੋਂ ਵੀ ਐਗਜ਼ਾਮ ਸ਼ੁਰੂ ਹੁੰਦਾ ਹੈ ਤਾਂ ਮੈਂ ਅਕਸਰ ਆਪਣੇ ਸਕੂਲ ਵਿੱਚ ਵੀ ਕਹਿੰਦਾ ਹੁੰਦਾ, ਆਪਣੇ ਬੱਚਿਆਂ ਨੂੰ, ਸਮੂਹ ਵਿਦਿਆਰਥੀਆਂ ਨੂੰ ਇਹ ਕਹਿੰਦਾ ਹੁੰਦਾ ਕਿ ਪੇਪਰ ਦੇ ਵਿੱਚ ਬੱਚਿਓ ਅਸੀਂ ਲਿਖਣਾ ਹੁੰਦਾ ਹੈ, ਨਾ ਕਿ ਅਸੀਂ ਪੜ੍ਹਨਾ ਹੁੰਦਾ ਹੈ। ਸੋ ਲਿਖਣ ਦੀ ਅਭਿਆਸ ਜਿਹੜੀ ਬੜੀ ਜ਼ਰੂਰੀ ਹੈ, ਸਿਰਫ ਤੁਸੀਂ ਸਕਰੀਨ 'ਤੇ ਦੇਖ ਕੇ ਨਹੀਂ ਸਿੱਖ ਸਕਦੇ, ਇਸ ਦਾ ਲਿਖਤੀ ਅਭਿਆਸ ਜ਼ਰੂਰੀ ਹੈ। ਪੜ੍ਹਨ ਦੇ ਨਾਲ ਨਾਲ ਤੁਸੀਂ ਲਿਖਤੀ ਅਭਿਆਸ ਕਰਨਾ ਹੈ। ਲਿਖਤੀ ਅਭਿਆਸ ਕਿਵੇਂ ਕਰ ਸਕਦੇ ਹੋ? ਪ੍ਰਸ਼ਨਾਂ ਦੇ ਉੱਤਰ ਦੇ ਸਕਦੇ ਹੋ, ਖਾਲੀ ਥਾਵਾਂ ਭਰ ਸਕਦੇ ਹੋ, ਜਿੰਨੇ ਵੀ ਸੈਗਮੈਂਟ ਨੇ ਮੇਲ ਮਿਲਾਓ ਹੈ, ਇਸ ਤੋਂ ਇਲਾਵਾ ਮਾਇੰਡ ਮੈਪਿੰਗ ਹੈ, ਇਸ ਤੋਂ ਇਲਾਵਾ ਪੈਰਾ ਰਚਨਾ ਹੈ, ਗਰਾਮਰ ਹੈ। ਇਹ ਤਾਂ ਹੋ ਗਈ ਵਿਸ਼ੇ ਨਾਲ ਸੰਬੰਧਿਤ ਗੱਲ ਜੋ ਕਿ ਸਾਡੀ ਭਾਸ਼ਾ ਹੈ। ਇਸੇ ਤਰ੍ਹਾਂ ਹੀ ਗਣਿਤ ਦੇ ਵਿੱਚ ਵੀ ਪ੍ਰੈਕਟਿਸ ਦੀ ਲੋੜ ਹੈ, ਇੰਗਲਿਸ਼ ਵਿੱਚ ਵੀ ਪ੍ਰੈਕਟਿਸ ਦੀ ਲੋੜ ਹੈ, ਬਾਕੀ ਜਿੰਨੇ ਵੀ ਸਬਜੈਕਟ ਨੇ ਉਹਨਾਂ ਵਿੱਚ ਪ੍ਰੈਕਟਿਸ ਦੀ ਲੋੜ ਪੈਣੀ ਹੈ। ਸੋ ਆਓ ਸਭ ਤੋਂ ਪਹਿਲਾਂ ਪੈਰਾ ਪੜ੍ਹਦੇ ਹਾਂ। ਬੜੇ ਧਿਆਨ ਨਾਲ ਫੋਕਸ ਕਰਨਾ ਹੈ ਇਸ ਪੈਰੇ ਦੇ ਉੱਤੇ। ਤੁਸੀਂ ਖੁਦ ਹੀ ਜਾਣ ਜਾਓਗੇ ਕਿ ਪੈਰਾ ਤੁਹਾਡੇ ਕਿਹੜੇ ਪਾਠ ਵਿੱਚੋਂ ਆਇਆ ਹੈ।
ਇਹ ਘੁੰਗਟ ਬਾਗ ਹੈ। ਥੋੜ੍ਹਾ ਜਿਹਾ ਮੈਂ ਸਕਰੀਨ ਨੂੰ ਜ਼ੂਮ ਇਨ ਕਰ ਲੈਂਦਾ ਹਾਂ। ਇਹ ਘੁੰਗਟ ਬਾਗ ਹੈ। ਇਸ ਦੇ ਸਿਰ ਅਤੇ ਮੋਢਿਆਂ ਉੱਤੇ ਆਉਣ ਵਾਲੇ ਹਿੱਸੇ ਵਿੱਚ ਹੀ ਕਢਾਈ ਕੀਤੀ ਹੁੰਦੀ ਹੈ। ਇਹ ਚੋਪ ਹੈ, ਇਹ ਵਿਆਹ ਦੀ ਫੁਲਕਾਰੀ ਹੈ। ਪਹਿਲਾਂ ਚੂੜਾ ਚੜ੍ਹਾਉਣ ਵੇਲੇ ਇਹ ਕੁੜੀ ਉੱਤੇ ਦਿੱਤੀ ਜਾਂਦੀ ਸੀ। ਇਹ ਦੂਜੀਆਂ ਸਧਾਰਨ ਫੁਲਕਾਰੀਆਂ ਨਾਲੋਂ ਵੱਡੀ ਹੁੰਦੀ ਹੈ। ਇਸ ਦੀ ਲੰਬਾਈ ਖਾਸ ਗੁੰਝਲਦਾਰ ਤੋਪੇ ਨਾਲ ਕੀਤੀ ਹੁੰਦੀ ਹੈ। ਕਢਾਈ ਦਾ ਤੋਪਾ ਬਹੁਤ ਬਰੀਕ ਹੁੰਦਾ ਹੈ। ਇਹ ਕੁੜੀਆਂ ਦੇ ਦਾਜ ਦੀ ਖਾਸ ਚੀਜ਼ ਹੁੰਦੀ ਸੀ। ਇਸ ਵਾਂਗ ਸੁੱਭਰ ਵੀ ਸਗਨਾਂ ਦਾ ਕੱਪੜਾ ਹੁੰਦਾ ਸੀ। ਇਹਨੂੰ ਲਾਵਾਂ ਫੇਰਿਆਂ ਦੇ ਮੌਕੇ ਉੱਤੇ ਦਿੱਤਾ ਜਾਂਦਾ ਸੀ। ਵੇਖ, ਇਹਦੇ ਵਿੱਚ ਕੰਨੀਆਂ ਦੇ ਨਾਲ ਨਾਲ ਕਢਾਈ ਕੀਤੀ ਹੋਈ ਹੈ। ਇਸ ਦੇ ਵਿਚਕਾਰ ਸਿਰਫ 5 ਫੁੱਲ ਹੀ ਕੱਢੇ ਹੋਏ ਹਨ, ਬਾਕੀ ਦਾ ਹਿੱਸਾ ਸਾਫ਼ ਹੈ। ਮਾਂ ਜੀ ਨੇ ਮੈਨੂੰ ਜਾਣਕਾਰੀ ਦਿੰਦਿਆਂ ਕਿਹਾ। ਸੋ ਇੱਥੋਂ ਤੱਕ ਇਹ ਪੈਰਾ ਸੀ ਜਿਹੜਾ ਪੜ੍ਹਿਆ। ਮਾਤਾ ਜੀ ਕਿਵੇਂ ਆਪਣੇ ਬੱਚੇ ਨੂੰ ਇਹ ਪੈਰਾ ਬੋਲ ਕੇ ਸਮਝਾ ਰਹੇ ਨੇ, ਇਹ ਗੱਲਾਂ ਸਮਝਾ ਰਹੇ ਨੇ ਤੁਸੀਂ ਪੜ੍ਹੀਆਂ ਪੈਰੇ ਵਿੱਚ? ਆਓ ਹੁਣ ਅਸੀਂ ਅਭਿਆਸ ਕਰਦੇ ਹਾਂ। ਹੁਣ ਥੋੜ੍ਹਾ ਅਟੈਂਟਿਵ ਰਹੋ, ਕਿਉਂਕਿ ਪੈਰੇ ਜੀ ਤੁਸੀਂ ਸਾਰਾ ਪੜ੍ਹ ਲਿਆ ਹੈ। ਤੁਸੀਂ ਆਪਣੇ ਪ੍ਰੋਜੈਕਟਰ 'ਤੇ ਸਕਰੀਨ 'ਤੇ ਵੀਡੀਓ ਨੂੰ ਪਾਊਜ਼ ਕਰਕੇ ਦੁਬਾਰਾ ਤੋਂ ਇਹ ਪੈਰਾ ਪੜ੍ਹ ਸਕਦੇ ਹੋ। ਪੈਰਾ ਪੜ੍ਹਨ ਤੋਂ ਬਾਅਦ ਤੁਸੀਂ ਆਨਸਰ ਦੇਣੇ ਨੇ। ਚਲੋ, ਮੈਂ ਮੰਨ ਕੇ ਚੱਲਦਾ ਕਿ ਤੁਸੀਂ ਪੈਰਾ ਪੜ੍ਹ ਲਿਆ ਹੋਵੇਗਾ। ਆਓ ਇਸ ਦੇ ਕੁਐਸਚਨਸ ਵੱਲ ਚੱਲਦੇ ਹਾਂ, ਪ੍ਰਸ਼ਨ ਉੱਤਰ ਵੱਲ ਚੱਲਦੇ ਹਾਂ। ਪ੍ਰਸ਼ਨ ਉੱਤਰ ਸੈਗਮੈਂਟ 'ਤੇ ਜਾਣ ਤੋਂ ਪਹਿਲਾਂ ਇੱਕ ਗੱਲ ਹੋਰ। ਸਾਰਿਆਂ ਨੇ ਪਹਿਰਾ ਧਿਆਨ ਨਾਲ ਪੜ੍ਹਿਆ ਹੈ, ਕਨਫਿਊਜ਼ ਨਹੀਂ ਹੋਣਾ। ਬੜੇ ਧੀਰੇ ਠਰੰਮੇ ਨਾਲ ਸੋਚ ਕੇ ਇਸ ਦਾ ਉੱਤਰ ਰੱਖਣਾ ਹੈ, ਫਿਰ ਤੁਸੀਂ ਮੇਰੇ ਉੱਤਰ ਨਾਲ ਇਸ ਦਾ ਮਿਲਾਨ ਕਰਨਾ ਹੈ। ਸੋ ਪਹਿਲਾ ਪ੍ਰਸ਼ਨ ਹੈ, ਲਾਵਾਂ ਫੇਰਿਆਂ ਦੇ ਮੌਕੇ ਕੁੜੀ ਉੱਤੇ ਦਿੱਤੀ ਜਾਣ ਵਾਲੀ ਫੁਲਕਾਰੀ ਨੂੰ ਕੀ ਕਿਹਾ ਜਾਂਦਾ ਹੈ? ਸੋ ਦੱਸੋ, ਹੁਣ ਸੋਚੋ, ਪਹਿਰਾ ਪੜ੍ਹਿਆ ਸੀ। ਸੋ ਮੈਨੂੰ ਗੈਸ ਹੋ ਗਿਆ ਕਿ ਬਹੁਤ ਸਾਰੇ ਬੱਚਿਆਂ ਨੇ ਸਹੀ ਗੈਸ ਕੀਤਾ ਹੋਵੇਗਾ। ਸੋ ਤੁਸੀਂ ਪੈਰੇ ਨੂੰ ਦੁਬਾਰਾ ਪੜ੍ਹਨ ਦੀ ਲੋੜ ਨਹੀਂ। ਇਸ ਦਾ ਇੱਕ ਤਰੀਕਾ ਹੁੰਦਾ ਹੈ ਸਮਝਣ ਦਾ, ਪਤਾ ਲਗਾਉਣ ਦਾ ਕਿ ਇਸ ਦਾ ਉੱਤਰ ਕੀ ਹੋਵੇਗਾ। ਅਸੀਂ ਸਿੱਧਾ ਲਾਵਾਂ ਫੇਰਿਆਂ ਦੇ ਉੱਤੇ ਫੋਕਸ ਕਰਨਾ ਹੈ। ਇਹ ਦੇਖੋ, ਇਸ ਨੂੰ ਲਾਵਾਂ ਫੇਰਿਆਂ ਦੇ ਮੌਕੇ ਉੱਤੇ ਦਿੱਤਾ ਜਾਂਦਾ ਸੀ। ਕਿਸ ਨੂੰ? ਸੁੱਭਰ ਨੂੰ। ਇਹ ਸ਼ਗਨਾਂ ਦਾ ਕੱਪੜਾ ਹੁੰਦਾ ਸੀ। ਸੋ ਇਸ ਦਾ ਉੱਤਰ ਆਪਾਂ ਕੀ ਲਾਵਾਂਗੇ? ਸੁੱਭਰ। ਬੜਾ ਆਸਾਨ ਹੋ ਗਿਆ ਨਾ ਲੱਭਣਾ। ਆਪਾਂ ਸਿਰਫ ਕੰਸਰਨ ਢੁਕਵੇਂ ਸ਼ਬਦਾਂ ਨਾਲ ਮਿਲਾਉਣੇ ਨੇ, ਵਾਕਾਂ ਨਾਲ ਮਿਲਾਉਣੇ ਨੇ, ਆਪਣੇ ਆਪ ਹੀ ਸਾਨੂੰ ਉੱਤਰ ਜਿਹੜਾ ਪੈਰੇ ਵਿੱਚੋਂ ਮਿਲ ਜਾਏਗਾ। ਇਹ ਪੈਰਾ ਕਿਸ
ਪਾਠ ਵਿੱਚੋਂ ਲਿਆ ਗਿਆ ਹੈ। ਹੁਣ ਇਹ ਪੈਰੇ ਵਿੱਚ ਇਸਦਾ ਉੱਤਰ ਨਹੀਂ ਹੈ, ਤੁਸੀਂ ਖੁਦ ਗੈਸ ਕਰਨਾ ਹੈ। ਤੁਹਾਨੂੰ ਤੁਹਾਡੇ ਅਧਿਆਪਕਾਂ ਨੇ ਮੇਰੇ ਖਿਆਲ 7-8 ਵਾਰੀ ਇਸਦਾ ਅਭਿਆਸ ਕਰਵਾ ਦਿੱਤਾ ਹੋਵੇਗਾ ਹੁਣ ਤੱਕ। ਮੈਂ ਖੁਦ ਵੀ ਕਰਵਾਇਆ ਸੀ, ਆਪਣੀ ਵੀਡੀਓ 'ਚ ਵੀ ਕਰਵਾਇਆ ਸੀ। ਸੋ ਇਸਦਾ ਉੱਤਰ ਆਪਾਂ ਕੀ ਲਾਵਾਂਗੇ, ਆਹ ਉੱਤਰ 'ਤੇ ਚੱਲਦੇ ਹਾਂ। ਇਹ ਪੈਰਾ ਕਿਸ ਪਾਠ ਵਿੱਚੋਂ ਲਿਆ ਗਿਆ ਹੈ? ਸੋ ਦੱਸੋ ਬੱਚਿਓ, ਇਹ ਜਿਹੜਾ ਪੈਰਾ ਹੈ ਇਹ ਕਿਸ ਪਾਠ ਵਿੱਚੋਂ ਲਿਆ ਗਿਆ ਹੈ? ਸੱਚੀ ਮਿੱਤਰਤਾ, ਫੁਲਕਾਰੀ ਕਲਾ, ਰੇਸ਼ਮ ਦਾ ਕੀੜਾ ਜਾਂ 12 ਮਾਹਾਂ? ਹੁਣ ਇਸਦਾ ਅੰਦਾਜ਼ਾ ਲਗਾਉਣਾ ਬੜਾ ਆਸਾਨ ਹੈ ਕਿ ਇਹਦੇ ਵਿੱਚ ਫੁਲਕਾਰੀ, ਕੱਪੜੇ ਦੀ ਕਢਾਈ ਦੀ, ਚੋਪਰ ਦੀ, ਲਾਵਾਂ ਫੇਰੇ ਉੱਤੇ ਦਿੱਤੇ ਜਾਣ ਵਾਲੇ ਕੱਪੜੇ ਦੀ ਆਦਿ ਦੀ ਗੱਲ ਕੀਤੀ ਗਈ ਹੈ। ਸੋ ਸਾਨੂੰ ਪਤਾ ਹੈ ਕਿ ਇਹ ਪਾਠ ਜਿਹੜਾ ਹੈ ਫੁਲਕਾਰੀ ਕਲਾ ਹੈ। ਸਾਰੇ ਬੱਚਿਆਂ ਨੇ ਸਹੀ ਗੈਸ ਕੀਤਾ। ਪ੍ਰਸ਼ਨ ਨੰਬਰ 3 ਹੈ, ਹੇਠ ਲਿਖੇ ਵਾਕ ਦਾ ਵਚਨ ਬਦਲੋ। ਸੋ ਬੇਟਾ, ਜਦੋਂ ਵੀ ਅਸੀਂ ਕਿਸੇ ਵਾਕ ਦੇ ਵਿੱਚ ਵਚਨ ਬਦਲਦੇ ਹਾਂ ਤਾਂ ਉਹ ਵਾਕ ਦੀ ਰੂਪ ਰੇਖਾ ਵੀ ਚੇਂਜ ਹੋ ਜਾਂਦੀ ਹੈ। ਜਿਵੇਂ ਅਸੀਂ ਕਿਸੇ ਸ਼ਬਦ ਦਾ ਅਸੀਂ ਵਚਨ ਬਦਲਦੇ ਹਾਂ ਤਾਂ ਸ਼ਬਦ ਇੱਕ ਤੋਂ ਜ਼ਿਆਦਾ ਵੱਲ ਸਾਨੂੰ ਬਣਦਾ ਹੋਇਆ ਦਿਖਾਈ ਦਿੰਦਾ ਹੈ। ਇਵੇਂ ਹੀ ਜਦੋਂ ਅਸੀਂ ਵਾਕਾਂ ਦੀ ਗੱਲ ਕਰਦੇ ਹਾਂ, ਵਾਕਾਂ ਵਿੱਚ ਵਚਨਾਂ ਨੂੰ ਬਦਲਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਵਾਕ ਦੀ ਰੂਪ ਰੇਖਾ ਵੀ ਚੇਂਜ ਹੁੰਦੀ ਹੈ। ਜਿਵੇਂ ਮੈਂ ਉੱਥੇ ਗਿਆ, ਹੁਣ ਦੇਖੋ ਅਸੀਂ ਮੈਂ ਦੀ ਜਗ੍ਹਾ ਅਸੀਂ ਉੱਥੇ ਗਏ। ਹੁਣ ਦੇਖੋ ਦੋਨਾਂ ਸ਼ਬਦਾਂ ਦੇ ਵਿੱਚ ਵਚਨ ਦਾ ਰੂਪ ਰੇਖਾ ਬਦਲ ਗਈ, ਸਾਰਾ ਵਾਕ ਹੀ ਬਦਲ ਗਿਆ। ਮੈਂ ਉੱਥੇ ਗਿਆ, ਅਸੀਂ ਉੱਥੇ ਗਏ, ਅਸੀਂ ਜ਼ਿਆਦਾ ਉੱਥੇ ਗਏ। ਸੋ ਇਸ ਤਰ੍ਹਾਂ ਹੀ ਗੈਸ ਕਰਕੇ ਬਿਲਕੁਲ ਸੌਫਟ ਅਤੇ ਸਹੀ ਤਰੀਕੇ ਨਾਲ ਜਿਹੜਾ ਹੈ ਤੁਸੀਂ ਅੰਦਾਜ਼ਾ ਲਗਾ ਕੇ ਇਹ ਵਾਕ ਜਿਹੜੀ ਨੇ ਇਹਨਾਂ ਦੇ ਵਚਨ ਬਦਲਣੇ ਨੇ। ਹੁਣ ਪਹਿਲਾ ਵਾਕ ਦਿੱਤਾ ਹੋਇਆ ਤੁਹਾਡੇ ਸਾਹਮਣੇ, ਇਸ ਨੂੰ ਦੇਖਦੇ ਹਾਂ। ਵਾਕ 'ਤੇ ਫੋਕਸ ਕਰਨਾ ਹੈ, ਧਿਆਨ ਦੇਣਾ ਹੈ। ਇਹ ਚੂੜਾ ਚੜ੍ਹਾਉਣ ਵੇਲੇ ਕੁੜੀ ਉੱਤੇ ਦਿੱਤੀ ਜਾਂਦੀ ਸੀ। ਹੁਣ ਸਭ ਤੋਂ ਪਹਿਲਾਂ ਚੂੜਾ ਹੈ ਤਾਂ ਚੂੜੇ ਦਾ ਬਹੁਵਚਨ ਕੀ ਬਣੇਗਾ? ਚੂੜੇ, ਠੀਕ ਹੈ। ਹੁਣ ਚੜ੍ਹਾਉਣ ਵੇਲੇ ਕੁੜੀ ਦਾ ਕੀ ਬਣੇਗਾ? ਕੁੜੀਆਂ ਉੱਤੇ, ਫਿਰ ਦਿੱਤੀ ਦਾ ਦਿੱਤੀਆਂ, ਕਿਉਂਕਿ ਅਗਰ ਕੁੜੀਆਂ ਨੇ ਤਾਂ ਉਹਦੇ ਨਾਲ ਦਿੱਤੀਆਂ ਸ਼ਬਦ ਆਏਗਾ। ਫਿਰ ਜਾਂਦੀ ਦੀ ਜਗ੍ਹਾ ਜਾਂਦੀਆਂ ਆਏਗਾ ਅਤੇ ਸੀ ਦੀ ਜਗ੍ਹਾ ਸਨ ਆਏਗਾ, ਠੀਕ ਹੈ। ਹੁਣ ਤੁਸੀਂ ਵਾਕ ਖੁਦ ਲੱਭ ਸਕਦੇ ਹੋ। ਇਹ ਚੂੜੇ, ਵਾਕ ਨੂੰ ਕੰਪਲੀਟ ਕਰੀਏ, ਇਹ ਚੂੜੇ ਚੜ੍ਹਾਉਣ ਵੇਲੇ ਕੁੜੀਆਂ ਉੱਤੇ ਦਿੱਤੀਆਂ ਜਾਂਦੀਆਂ ਸਨ। ਹੁਣ ਇਸ ਵਾਕ ਦੇ ਦੋ ਹਿੱਸੇ ਬਣਨਗੇ। ਇਹਦੇ ਵਾਂਗੂ ਸਿੰਪਲ ਇੱਕ ਵਾਕ ਹੋਰ ਬਣੇਗਾ। ਵਾਕ ਉਹ ਵੀ ਗਲਤ ਨਹੀਂ ਹੋਏਗਾ, ਪਰ ਅਸਲ ਦੇ ਵਿੱਚ ਵਾਕ ਨੂੰ ਇਸੇ ਨੂੰ ਸਹੀ ਮੰਨਿਆ ਜਾਵੇਗਾ। ਉਹਦਾ ਕਾਰਨ ਕੀ ਹੈ? ਕਿਉਂਕਿ ਅਸੀਂ ਵਾਕ ਵਿੱਚ ਚੂੜੇ ਸ਼ਬਦ ਵਰਤਿਆ ਹੈ, ਚੂੜੇ ਤੋਂ ਚੂੜੇ ਬਣਨਗੇ ਅਤੇ ਉਸਦੀ ਜਗ੍ਹਾ ਜ਼ਿਆਦਾ ਕੁੜੀਆਂ ਦੀ ਆਪਾਂ ਗੱਲ ਕੀਤੀ ਹੈ। ਵਚਨ ਬਦਲੋ, ਜ਼ਿਆਦਾ ਕੁੜੀਆਂ, ਆਪਾਂ ਕੁੜੀਆਂ ਕਿਹਾ ਹੈ ਕੁੜੀ ਦੀ ਜਗ੍ਹਾ, ਇਸ ਕਰਕੇ ਚੂੜੇ ਅਤੇ ਕੁੜੀਆਂ ਇਕੱਠਾ ਆਏਗਾ, ਚੂੜਾ ਨਹੀਂ ਆਏਗਾ। ਚੂੜਾ ਤਾਂ ਇੱਕ ਕੁੜੀ ਨੂੰ ਚੜ੍ਹੇਗਾ, ਠੀਕ ਹੈ। ਲੇਕਿਨ ਵਾਕ ਦੀ ਦ੍ਰਿਸ਼ਟੀ ਤੋਂ ਇਹ ਵੀ ਵਾਕ ਸਹੀ ਹੈ, ਵਾਕ ਨੰਬਰ 2। ਲੇਕਿਨ ਜਦੋਂ ਅਸੀਂ ਵਚਨ ਬਦਲੋ ਦੀ ਗੱਲ ਕਰਦੇ ਹਾਂ ਤਾਂ ਵਚਨ ਬਦਲੋ ਦੇ ਵਿੱਚ ਇਹ ਚੂੜੇ ਚੜ੍ਹਾਉਣ ਵੇਲੇ ਕੁੜੀਆਂ, ਠੀਕ ਹੈ, ਇਹ ਵਾਕ ਸਾਡਾ ਜਿਹੜਾ ਹੈ
ਇਸ ਨੂੰ ਆਪਾਂ ਸਹੀ ਮੰਨਾਂਗੇ। ਯਾਦ ਰੱਖਣਾ ਹੈ, ਕਨਫਿਊਜ਼ ਨਹੀਂ ਹੋਣਾ, ਸਾਡਾ ਫੋਕਸ ਕਿ ਧਿਆਨ ਕਿੱਧਰ ਹੈ, ਵਚਨ ਬਦਲੋ ਵੱਲ। ਸੋ ਇਹ ਵਾਕ ਸਾਡਾ ਸਹੀ ਹੋਏਗਾ। ਪ੍ਰਸ਼ਨ ਨੰਬਰ 4 ਹੈ, ਘੂੰਘਟ ਬਾਗ ਸ਼ਬਦ ਕੀ ਹੈ? ਸਾਰੇ ਬੱਚੇ ਦੱਸਣਗੇ, ਪੈਰਾਂ ਪੜਿਆ ਸਾਰੇ ਬੱਚਿਆਂ ਨੇ। ਘੂੰਘਟ ਬਾਗ ਸ਼ਬਦ ਕੀ ਹੈ? ਤੁਸੀਂ ਸਾਰਾ ਉੱਪਰ ਪੈੜਾ ਪੈਰਾ ਜਿਹੜਾ ਪੜ੍ਹ ਕੇ ਆਇਓ ਬੱਚਿਓ, ਦੱਸੋ, ਸੋਚੋ। ਸਾਰੇ ਬੱਚਿਆਂ ਨੇ ਸੋਚ ਲਿਆ ਹੋਏਗਾ ਘੂੰਘਟ ਬਾਗ ਕੀ ਹੈ, ਕੀ ਇਹ ਨਾਮ ਹੈ, ਕੀ ਇਹ ਪੜਨਾਮ ਹੈ ਜਾਂ ਵਿਸ਼ੇਸ਼ਣ ਹੈ ਜਾਂ ਕੋਈ ਵੀ ਨਹੀਂ। ਸੋ ਬੇਟਾ, ਘੂੰਘਟ ਬਾਗ ਇੱਕ ਫੁਲਕਾਰੀ ਦਾ ਰੂਪ ਹੈ, ਫੁਲਕਾਰੀ ਵਾਂਗ ਹੈ, ਫੁਲਕਾਰੀ ਦੀ ਇੱਕ ਕਿਸਮ ਹੈ ਜਾਂ ਫੁਲਕਾਰੀ ਦਾ ਇੱਕ ਰੂਪ ਹੈ, ਇਸ ਕਰਕੇ ਅਸੀਂ ਇਸਨੂੰ ਨਾਮ ਕਹਾਂਗੇ, ਇਹ ਇੱਕ ਨਾਮ ਹੈ। ਪ੍ਰਸ਼ਨ ਨੰਬਰ 5 ਹੈ ਬੱਚਿਓ, ਹੇਠਾਂ ਲਿਖਿਆਂ ਵਿੱਚੋਂ ਕਿਹੜਾ ਕਥਨ ਸਹੀ ਹੈ? ਕੱਢੇ ਹੋਏ ਹਨ ਸਿਰਫ 5 ਫੁੱਲ ਹੀ ਇਸ ਦੇ ਵਿਚਕਾਰ, ਵਿਚਕਾਰ ਇਸ ਦੇ ਸਿਰਫ 5 ਫੁੱਲ ਹੀ ਕੱਢੇ ਹੋਏ ਹਨ, 5 ਫੁੱਲ ਹੀ ਕੱਢੇ ਹੋਏ ਹਨ ਇਸ ਦੇ ਵਿਚਕਾਰ, ਸਿਰਫ ਇਸ ਦੇ ਵਿਚਕਾਰ ਸਿਰਫ 5 ਫੁੱਲ ਹੀ ਕੱਢੇ ਹੋਏ ਹਨ। ਬੜੇ ਇੰਟੈਲੀਜੈਂਟ ਬੱਚੇ ਹੈ, ਹੁਸ਼ਿਆਰ ਬੱਚੇ ਹੈ, ਫਟਾਫਟ ਉਹਨਾਂ ਦਾ ਅੰਦਾਜ਼ਾ ਲਗਾ ਗਿਆ ਕਿ ਸਾਰੇ ਵਾਕ ਗਲਤ ਨੇ, ਸਿਰਫ ਇੱਕ ਵਾਕ ਸਹੀ ਇਹਦੇ 'ਚੋਂ। ਬਿਲਕੁਲ ਸਹੀ ਗੈਸ ਕੀਤਾ, ਹਾਂ, ਸ਼ਾਬਾਸ਼, ਵੈਰੀ ਗੁੱਡ। ਕਿਹੜਾ? ਗੁੱਡ, ਵੈਰੀ ਗੁੱਡ, ਸੱਸਾ ਬਿਲਕੁਲ ਸਹੀ ਹੈ, ਕਿਉਂਕਿ ਵਾਕ ਸਿੱਧਾ ਸਪਸ਼ਟ ਅਤੇ ਸਰਲ ਲਿਖਿਆ ਹੋਇਆ ਹੈ, ਆਪਾਂ ਪਹਿਚਾਣ ਲਿਆ। ਇਸ ਤੋਂ ਅੱਗੇ ਹੈ ਬੇਟਾ, ਹੇਠਾਂ ਦਿੱਤੇ ਪ੍ਰਸ਼ਨਾਂ ਲਈ ਸਹੀ ਵਿਕਲਪ ਕੀ ਹੋਏਗਾ? ਚਾਹ ਸ਼ਬਦ ਦਾ ਕੀ ਅਰਥ ਹੈ? ਦੱਸੋ ਬੱਚਿਓ, ਚਾਹ ਸ਼ਬਦ ਦਾ ਕੀ ਅਰਥ ਹੈ? ਜਦੋਂ ਅਸੀਂ ਕਹਿੰਦੇ ਹਾਂ ਕਿ ਉਸਨੂੰ ਤਾਂ ਚਾਹ ਹੀ ਚੜ੍ਹ ਗਿਆ, ਸੋਚੋ। ਚਾਰ ਚਾਂਬਲਨਾ, ਖੁਸ਼ੀ ਜਾਂ ਨੱਚੋ, ਕੋਈ ਨਹੀਂ, ਵੈਰੀ ਗੁੱਡ। ਇਸ ਦਾ ਉੱਤਰ ਆਏਗਾ ਖੁਸ਼ੀ। ਚਾਹ ਦਾ ਮਤਲਬ ਕੀ ਹੁੰਦਾ? ਖੁਸ਼ੀ। ਮੁੜਕਾ ਸ਼ਬਦ ਦਾ ਸੰਬੰਧ ਪਸੀਨੇ ਨਾਲ ਹੈ, ਭਲਾ ਸ਼ਬਦ ਦਾ ਸੰਬੰਧ ਕਿਸ ਨਾਲ ਹੋਏਗਾ? ਸੋਚੋ, ਜੇ ਪਸੀਨਾ ਆਇਆ ਹੋਵੇ ਤਾਂ ਅਸੀਂ ਪਸੀਨੇ ਨੂੰ ਮੁੜਕਾ ਵੀ ਕਹਿੰਦੇ ਹਾਂ, ਮਤਲਬ ਕਿ ਪਸੀਨੇ ਦਾ ਸਮਾਨਾਰਥਕ ਸ਼ਬਦ ਹੈ, ਜਾਂ ਮੁੜਕੇ ਦਾ ਸਮਾਨਾਰਥਕ ਸ਼ਬਦ ਹੈ ਪਸੀਨਾ। ਇਸੇ ਤਰ੍ਹਾਂ ਹੀ ਭਲੇ ਦਾ ਸਮਾਨਾਰਥਕ ਸ਼ਬਦ ਹੋਏਗਾ ਉਪਕਾਰ। ਠੀਕ ਹੈ ਬੇਟਾ। ਨੈਕਸਟ ਹੈ ਪ੍ਰਸ਼ਨ ਨੰਬਰ 8, ਕਿਹੜਾ ਸ਼ਬਦ ਸਹੀ ਹੈ? ਹੁਣ ਕਢਾਈ ਸ਼ਬਦ ਦਾ ਆਪਾਂ ਦੇਖਣਾ ਹੈ, ਸਪੈਲਿੰਗ ਕੀ ਨੇ, ਸ਼ਬਦ ਕਿਸ ਤਰ੍ਹਾਂ ਸਹੀ ਲਿਖਿਆ ਹੈ। ਡੱਡੇ ਕੰਨਾ ਹੁੰਦਾ, ਢੱਡੇ ਕੰਨਾ ਹੁੰਦਾ, ਅਡਾੜੇ ਕੰਨਾ ਹੁੰਦਾ,
ਕਿ ਹਾਹੇ ਕੰਨ ਹਾਹੇ ਬਿਹਾਰੀ ਵੀ ਹੁੰਦਾ ਨਾਲ ਅਡਾੜੀ ਦੇ ਨਾਲ ਕੰਨਾਂ ਅਤੇ ਨਾਲ ਹਾਹੇ ਬਿਹਾਰੀ। ਦੱਸੋ ਕਿਹੜਾ ਸ਼ਬਦ ਸਹੀ ਹੋਏਗਾ ਇੱਥੋਂ। ਵੈਰੀ ਨਾਈਸ, ਬੱਚੇ ਨੇ ਅੰਦਾਜ਼ਾ ਲਗਾਇਆ। ਗੁੱਡ, ਕਢਾਈ, ਨੋਟ ਕਢਾਈ ਨਹੀਂ ਹੁੰਦਾ, ਕਢਾਈ ਕਢਾਈ ਸ਼ਬਦ ਨਹੀਂ ਬਣੇਗਾ, ਕੜਾਈ ਸ਼ਬਦ ਨਹੀਂ ਬਣੇਗਾ, ਕੜਾਹੀ ਸ਼ਬਦ ਨਹੀਂ ਬਣੇਗਾ, ਕਢਾਈ ਬਣੇਗਾ। ਠੀਕ ਹੈ, ਢੱਡਾ ਇਸ ਦੇ ਵਿੱਚ ਆਏਗਾ। ਪ੍ਰਸ਼ਨ ਨੰਬਰ 9 ਹੈ, ਹੇਠਾਂ ਲਿਖੇ ਸ਼ਬਦਾਂ ਵਿੱਚੋਂ ਸ਼ਬਦ ਕੋਸ਼ ਅਨੁਸਾਰ ਕਿਹੜਾ ਸਭ ਤੋਂ ਪਹਿਲਾਂ ਆਵੇਗਾ। ਬੇਟਾ ਜਦੋਂ ਵੀ ਸ਼ਬਦ ਕੋਸ਼ ਨਾਲ ਸੰਬੰਧਿਤ ਕੋਈ ਪ੍ਰਸ਼ਨ ਆਵੇ ਤਾਂ ਹਮੇਸ਼ਾ ਯਾਦ ਰੱਖਣਾ ਸ਼ਬਦ ਕੋਸ਼ ਦਾ ਮਤਲਬ ਹੈ ਊੜੇ ਤੋਂ ਲੈ ਕੇ ੜਾੜੇ ਤੱਕ, ਜਾਂ ਫਾਰਸੀ ਦੇ 6 ਅੱਖਰ ਵੀ ਸ਼ਾਮਿਲ ਕਰ ਲਈਏ ਤਾਂ 41 ਬਣਦੇ ਨੇ। ਉਹਨਾਂ ਦੇ ਵਿੱਚੋਂ ਸਭ ਤੋਂ ਪਹਿਲਾਂ ਕਿਹੜਾ ਹੈ, ਉਸ ਤੋਂ ਬਾਅਦ ਕਿਹੜਾ ਹੈ, ਉਸ ਤੋਂ ਬਾਅਦ ਕਿਹੜਾ ਹੈ, ਜਿਹਨੂੰ ਅਸੀਂ ਇੰਗਲਿਸ਼ ਵਿੱਚ ਅਸੈਂਡਿੰਗ ਆਰਡਰ ਕਹਿੰਦੇ ਹਾਂ ਕਿ ਪਹਿਲਾਂ ਕਿਹੜਾ ਬਾਅਦ ਵਿੱਚ ਕਿਹੜਾ। ਇਸੇ ਤਰ੍ਹਾਂ ਹੀ ਸ਼ਬਦ ਕੋਸ਼ ਇਸ ਨੂੰ ਕਹਿੰਦੇ ਨੇ, ਡਿਕਸ਼ਨਰੀ ਕਹਿੰਦੇ ਨੇ। ਡਿਕਸ਼ਨਰੀ ਜਿਹੜਾ ਸ਼ਬਦ ਸ਼ਬਦ ਕੋਸ਼ 'ਚ ਪਹਿਲਾਂ ਆਉਂਦਾ ਹੈ ਊੜਾ ਹੈ, ਉਸ ਤੋਂ ਬਾਅਦ ਐੜਾ ਹੈ, ਉਸ ਤੋਂ ਬਾਅਦ ਈੜੀ ਹੈ, ਇਸ ਤਰ੍ਹਾਂ ਹੀ ਚੱਲਦੇ ਜਾਣਾ ਹੈ। ਇਸ ਤਰ੍ਹਾਂ ਦਾ ਕੋਈ ਵੀ ਪ੍ਰਸ਼ਨ ਆਵੇ ਤਾਂ ਕਨਫਿਊਜ਼ ਨਹੀਂ ਹੋਣਾ, ਡਿਕਸ਼ਨਰੀ ਦੇ ਅਨੁਸਾਰ ਉਸਦਾ ਉੱਤਰ ਦੇਵਾਂਗੇ। ਜਿਵੇਂ ਪਹਿਲਾ ਸ਼ਬਦ ਹੈ ਵਤਨ, ਸਾਨੂੰ ਪਤਾ ਹੈ ਕਿ ਵਾਵਾ ਤਾਂ ਜਿਹੜਾ ਹੈ ਬਹੁਤ ਦੂਰ ਜਾ ਕੇ ਆਉਂਦਾ ਹੈ 35 ਵਿੱਚ, 41 ਅੱਖਰਾਂ ਦੇ ਵਿੱਚ। ਦੱਦਾ ਜਿਹੜਾ ਹੈ ਇਹ ਵੀ ਬਹੁਤ ਦੂਰ ਆਉਂਦਾ ਹੈ, ਲੇਕਿਨ ਸੱਸਾ ਜਿਹੜਾ ਹੈ ਸਾਨੂੰ ਪਤਾ ਹੈ ਕਿ ਸੱਸਾ ਜਿਹੜਾ ਹੈ ਉਹ ਡਿਕਸ਼ਨਰੀ ਸਭ ਤੋਂ ਪਹਿਲਾਂ ਆਉਂਦਾ ਹੈ। ਇਸ ਦਾ ਮਤਲਬ ਅਸੀਂ ਗੈਸ ਕਰ ਲਿਆ ਕਿ ਸੱਸੇ ਵਾਲਾ ਸ਼ਬਦ ਜਿਹੜਾ ਹੈ ਸਭ ਤੋਂ ਪਹਿਲਾਂ ਆਏਗਾ, ਕਿਉਂਕਿ ਫੱਫੇ ਪੈਰ ਬਿੰਦੀ ਫ ਇਹ ਵੀ ਬਹੁਤ ਅਖੀਰ 'ਤੇ ਆਉਂਦਾ ਹੈ। ਠੀਕ ਹੈ, ਸੋ ਆਪਾਂ ਸੱਸੇ ਨੂੰ ਲਾਂ ਵਾਲਾ ਸ਼ਬਦ ਜਿਹੜਾ ਪਹਿਲਾਂ ਹੈ ਉਹਨੂੰ ਪਹਿਲਾਂ ਮੰਨਾਂਗੇ। ਇਸ ਕਰਕੇ ਇਹੀ ਸ਼ਬਦ ਜਿਹੜਾ ਹੈ ਇਹ ਪਹਿਲਾਂ ਆਏਗਾ, ਕਿਉਂਕਿ ਊੜਾ ਐੜਾ ਈੜੀ ਸੱਸਾ ਇਹ ਡਿਕਸ਼ਨਰੀ ਸ਼ਬਦ ਕੋਸ਼ ਦੇ ਵਿੱਚ ਸਭ ਤੋਂ ਪਹਿਲਾ ਸ਼ਬਦ ਗਿਣਿਆ ਜਾਏਗਾ। ਅੱਗੇ ਹੈ ਪ੍ਰਸ਼ਨ ਨੰਬਰ 10, ਹੇਠ ਲਿਖਿਆਂ ਵਿੱਚੋਂ ਸੱਚੀ ਮਿੱਤਰਤਾ ਪਾਠ ਕੀ ਹੈ। ਤੁਸੀਂ ਪੰਜਵੀਂ ਵਾਲਿਆਂ ਨੇ, ਪੰਜਵੀਂ ਜਮਾਤ 'ਚ ਪੜ੍ਹਨ ਵਾਲੇ ਵਿਦਿਆਰਥੀਆਂ ਨੇ ਇਹ ਪਾਠ ਪੜ੍ਹਿਆ ਸੀ, ਸੱਚੀ ਮਿੱਤਰਤਾ ਚੰਗੀ ਤਰ੍ਹਾਂ ਪੜ੍ਹਿਆ ਸੀ। ਇਹ ਕੀ ਹੈ, ਕਵਿਤਾ, ਕਾਵਿ ਕਹਾਣੀ ਹੈ, ਕਹਾਣੀ ਹੈ ਕਿ ਜੀਵਨੀ ਹੈ। ਤੁਸੀਂ ਦੇਖਿਆ ਸੀ ਕਿ ਇਹ ਕਵਿਤਾ ਹੈ। ਆਈ ਹੋਪ ਕਿ ਤੁਹਾਨੂੰ ਸਾਰਿਆਂ ਨੂੰ ਯਾਦ ਹੋਏਗਾ ਕਿ ਸੱਚੀ ਮਿੱਤਰਤਾ ਇੱਕ ਕਵਿਤਾ ਸੀ। ਨੈਕਸਟ ਹੈ, ਸਤਰ ਪੂਰੀ ਕਰੋ। ਰਾਤ ਪਈ ਅਤੇ ਘਰ ਨੂੰ ਮੁੜਨਾ ਹੈ ਸੀ ਬਹੁਤ ਮੁਹਾਲ, ਦੋਹਾਂ ਰਲ ਕੇ ਸੋਚ ਦੌੜਾਈ। ਇਹਦੀ ਸਤਰ ਕਿਹੜੀ ਪੂਰੀ ਹੋਏਗੀ, ਦਿੱਤਾ ਛੱਡ ਖਿਆਲ, ਲੇਟ ਗਿਆ ਉਹ ਨਾਲ, ਰੱਖਿਆ ਸਭ ਦਾ ਖਿਆਲ, ਇਹਨਾਂ ਵਿੱਚੋਂ ਕੋਈ ਨਹੀਂ। ਸੋਚੋ ਉੱਤਰ ਹੈ, ਤੁਸੀਂ ਸੋਚ ਲਿਆ ਹੋਏਗਾ, ਦਿੱਤਾ ਛੱਡ ਖਿਆਲ, ਕਿਉਂਕਿ ਰਾਤ ਹੋ ਗਈ ਸੀ, ਉਹਨਾਂ ਸੋਚਿਆ ਕਿ ਹੁਣ ਘਰ ਮੁੜਨਾ ਠੀਕ ਨਹੀਂ, ਉਹਨਾਂ ਨੇ ਘਰ ਵਾਪਸ ਮੁੜਨ ਦਾ ਖਿਆਲ ਛੱਡਤਾ। ਤਾਂ ਇਸ 'ਤੇ ਆਏਗਾ, ਦੋਹਾਂ ਰਲ ਕੇ ਸੋਚ ਦੌੜਾਈ, ਦਿੱਤਾ ਛੱਡ
ਖਿਆਲ। ਸੋ ਇਸ ਦਾ ਉੱਤਰ ਆਏਗਾ ਪਹਿਲਾ ਊੜਾ। ਇਹ ਸਤਰ ਜਿਹੜੀ ਹੈ ਇੱਥੇ ਫਿੱਟ ਹੋਏਗੀ। ਅੱਗੇ ਹੈ ਪ੍ਰਸ਼ਨ ਨੰਬਰ 12। ਉਸਨੇ ਰੁਕਣ ਲਈ ਜ਼ੋਰ ਪਾਇਆ ਵਾਕ ਵਿੱਚ ਪੜਨਾਮ ਸ਼ਬਦ ਕਿਹੜਾ ਹੈ? ਤਾਂ ਪੜਨਾਮ ਬਾਰੇ ਅਸੀਂ ਸਾਰੇ ਬੱਚੇ ਜਾਣਦੇ ਹਾਂ ਕਿ ਪੜਨਾਮ ਉਹ ਸ਼ਬਦ ਹੁੰਦਾ ਹੈ ਜੋ ਕਿਸੇ ਨਾਮ ਦੀ ਜਗ੍ਹਾ 'ਤੇ ਵਰਤਿਆ ਜਾਂਦਾ ਹੈ। ਜਿਵੇਂ ਉਦਾਹਰਣ ਦੇ ਤੌਰ 'ਤੇ ਮੈਂ ਕਹਾਂ ਕਸ਼ਮੀਰ ਸਿੰਘ ਸਕੂਲ ਜਾ ਰਿਹਾ ਹੈ, ਉਹ ਰੋਜ਼ ਸਕੂਲ ਜਾਂਦਾ ਹੈ। ਹੁਣ ਪਹਿਲੇ 'ਚ ਕਸ਼ਮੀਰ ਸਿੰਘ ਸਕੂਲ ਜਾ ਰਿਹਾ ਹੈ, ਦੂਸਰੇ ਵਿੱਚ ਉਹ ਰੋਜ਼ ਸਕੂਲ ਜਾਂਦਾ ਹੈ। ਉਹ ਕਿਹਨੂੰ ਸੰਬੋਧਿਤ ਹੈ? ਕਸ਼ਮੀਰ ਨੂੰ ਹੀ ਸੰਬੋਧਿਤ ਹੈ। ਇਸ ਕਰਕੇ ਕਸ਼ਮੀਰ ਦੀ ਜਗ੍ਹਾ ਉਹ ਸ਼ਬਦ ਆ ਗਿਆ ਜੋ ਕਿ ਪੜਨਾਮ ਦਾ ਰੂਪ ਲੈ ਗਿਆ। ਸੋ ਇਸ ਦੇ ਵਿੱਚ ਜਿਹੜਾ ਹੈ ਜ਼ੋਰ, ਉਸਨੇ ਰੁਕਣ ਕਿ ਪਾਇਆ, ਕਿਹੜਾ ਸ਼ਬਦ ਆਏਗਾ? ਉਸਨੇ। ਹੁਣ ਤੁਹਾਨੂੰ ਸਮਝ ਲੱਗ ਗਈ ਹੋਏਗੀ, ਮੈਂ ਸਮਝਾਤਾ ਚੰਗੇ ਤਰੀਕੇ ਨਾਲ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਅੱਗੇ ਹੈ ਪ੍ਰਸ਼ਨ ਨੰਬਰ 13। ਓਏ ਪਾਂਡੀ ਭਰਾਵਾ ਆਪਣੀ ਮਜ਼ਦੂਰੀ ਤਾਂ ਲੈ ਜਾ, ਵਾਕ ਵਿੱਚ ਭਰਾਵਾ ਤੋਂ ਬਾਅਦ ਵਿਸ਼ਰਾਮ ਚਿੰਨ੍ਹ ਆਵੇਗਾ, ਕਿਹੜਾ ਆਵੇਗਾ ਵਿਸ਼ਰਾਮ ਚਿੰਨ੍ਹ? ਉਹ ਪਾਂਡੀ ਭਰਾਵਾ ਕਿਹੜਾ ਸ਼ਬਦ, ਕਿਹੜਾ ਵਿਸ਼ਰਾਮ ਚਿੰਨ੍ਹ ਆਏਗਾ? ਜਦੋਂ ਵੀ ਅਸੀਂ ਕੋਈ ਵਾਕ ਬੋਲਦੇ ਹਾਂ, ਕਿਸੇ ਨੂੰ ਕੋਈ ਗੱਲ ਕਹੀ ਗਈ ਜਾਂਦੀ ਹੈ, ਤਾਂ ਉਹ ਪਾਂਡੀ ਭਰਾਵਾ, ਇੱਥੇ ਥੋੜ੍ਹਾ ਜਿਹਾ ਵਿਸ਼ਰਾਮ ਆਏਗਾ। ਜਦੋਂ ਥੋੜ੍ਹਾ ਜਿਹਾ ਵਿਸ਼ਰਾਮ ਆਏਗਾ, ਬਾਕੀ ਗੱਲ ਜਿਹੜੀ ਹੈ ਅਸੀਂ ਇਨਵਰਟਡ ਕੌਮਾ 'ਚ ਵੀ ਕਹਿ ਸਕਦੇ ਹਾਂ, ਆਪਣੀ ਗੱਲ ਵਿਸਮਤ 'ਚ ਵੀ ਕਹਿ ਸਕਦੇ ਹਾਂ, ਹੈਰਾਨੀ ਪ੍ਰਗਟ ਕਰਨ ਵਾਲੇ 'ਚ ਵੀ, ਜਾਂ ਕੋਈ ਵੀ ਰੂਪ ਹੋ ਸਕਦਾ ਹੈ। ਪਰ ਵਾਕ ਨੂੰ ਠਹਿਰਾਵ ਦੇਣ ਲਈ ਅਸੀਂ ਕੌਮਾ ਜਿਹੜਾ ਹੈ ਉਸ ਦੀ ਵਰਤੋਂ ਜਿਹੜੀ ਆ ਕਰਦੇ ਹਾਂ। ਪ੍ਰਸ਼ਨ ਨੰਬਰ 14 ਹੈ, ਕਿਹੜਾ ਵਾਕ ਬਣਤਰ ਪੱਖੋਂ ਸਹੀ ਹੈ? ਵਾਕ ਨੂੰ ਪੜ੍ਹਾਂਗੇ, ਦੇਖਾਂਗੇ ਕਿਹੜਾ ਵਾਕ ਬਣਤਰ ਪੱਖੋਂ ਸਹੀ ਹੈ। ਆਓ ਕੋਸ਼ਿਸ਼ ਕਰਦੇ ਹਾਂ ਲੱਭਣ ਦੀ। ਗਰਮੀ ਇੱਕ ਦਿਨ ਬਹੁਤ ਸੀ, ਇਹ ਉੱਪਰ ਸੇਮ ਇਸ ਤਰ੍ਹਾਂ ਦਾ ਇੱਕ ਵਾਕ ਆ ਚੁੱਕਾ ਹੈ, ਤੁਸੀਂ ਹੁਣੇ ਹੀ ਉਹਨੂੰ ਦੁਰਸਤ ਕਰਕੇ ਆਇਓ। ਇਹ ਵੀ ਇਸੇ ਤਰ੍ਹਾਂ ਦਾ ਹੀ ਹੈ, ਇੱਕ ਦਿਨ ਗਰਮੀ ਬਹੁਤ ਸੀ, ਇੱਕ ਦਿਨ ਬਹੁਤ ਗਰਮੀ ਸੀ, ਗਰਮੀ ਇੱਕ ਦਿਨ ਬਹੁਤ ਸੀ। ਸਾਰੇ ਬੱਚੇ ਨੇ ਅੰਦਾਜ਼ਾ ਲਗਾਉਣਾ ਕਿਹੜਾ ਸਹੀ ਹੋਏਗਾ। ਲੱਗਦੇ ਤੁਹਾਨੂੰ ਸਾਰੇ ਸਹੀ ਹੈ, ਲੇਕਿਨ ਫਲੋ ਵਿੱਚ ਸਿੱਧਾ ਅਤੇ ਸਪਸ਼ਟ ਵਾਕ ਕਿਹੜਾ ਨਜ਼ਰ ਆ ਰਿਹਾ? ਇੱਕ ਦਿਨ ਬਹੁਤ ਗਰਮੀ ਸੀ। ਈੜੀ ਜਿਹੜਾ ਹੈ ਬਿਲਕੁਲ ਸਹੀ ਵਾਕ ਸਾਡਾ ਹੋਏਗਾ, ਇਸਦੀ ਬਣਤਰ ਬਿਲਕੁਲ ਸਹੀ ਹੋਏਗੀ ਇਸੇ ਵਾਕ ਦੀ। ਅੱਗੇ ਹੈ ਪ੍ਰਸ਼ਨ ਨੰਬਰ 15। ਹੇਠ ਲਿਖਿਆਂ ਵਿੱਚੋਂ ਲੇਖ ਕਿਹੜਾ ਹੈ? ਸੋ ਸਭ ਤੋਂ ਪਹਿਲਾਂ ਹੈ, ਹੇਠ ਲਿਖਿਆਂ ਵਿੱਚੋਂ ਲੇਖ ਕਿਹੜਾ ਹੈ? ਚਿੜੀ, ਰੁੱਖ, ਬਿੱਲੀ ਅਤੇ ਸੱਪ, ਫੁਲਕਾਰੀ ਕਲਾ, ਅਸਲੀ ਸਿੱਖਿਆ, ਜਾਂ ਸਾਡਾ ਪਾਰਸ ਸਾਡਾ ਪਾਤਸ਼ਾਹ। ਸੋ ਲੇਖ ਬੇਟਾ ਉਹ ਹੁੰਦਾ ਜਿਸ ਉੱਤੇ ਕੋਈ ਵੀ ਚੀਜ਼,
ਖੋਜਬੀਨ ਕਰਕੇ ਅਭਿਆਸ ਕਰਕੇ ਸੇਧ ਦੇਣ ਵਾਲੀ ਕੋਈ ਗੱਲ ਕੀਤੀ ਗਈ ਹੋਵੇ, ਉਸ ਨੂੰ ਇੱਕ ਲੰਬੇ ਲੇਖ ਦੇ ਰੂਪ ਵਿੱਚ ਲਿਖਿਆ ਗਿਆ ਹੋਵੇ, ਉਹ ਲੇਖ ਦਾ ਰੂਪ ਹੁੰਦਾ ਹੈ, ਉਸ ਨੂੰ ਲੇਖ ਕਿਹਾ ਜਾਂਦਾ ਹੈ। ਹੁਣ ਤੁਸੀਂ ਕਹੋਗੇ ਕਿ ਸਾਡਾ ਪਾਤਸ਼ਾਹ ਲੇਖ ਕਿਉਂ ਨਹੀਂ, ਕਿਉਂ ਇੱਕ ਕਹਾਣੀ ਟਾਈਪ ਹੈ, ਇੱਕ ਕਹਾਣੀ ਸੁਣਾਉਂਦਾ ਹੈ, ਇਸ ਕਰਕੇ ਇਸ ਨੂੰ ਅਸੀਂ ਲੇਖ ਨਹੀਂ ਕਹਿ ਸਕਦੇ। ਅਸਲੀ ਸਿੱਖਿਆ, ਨਾਨੀ ਦੀ ਸਿੱਖਿਆ, ਇਹ ਲੇਖ ਨਹੀਂ ਹੈ, ਇਹ ਵੀ ਇੱਕ ਕਹਾਣੀ ਹੈ, ਕਿਉਂਕਿ ਇਸ ਵਿੱਚ ਵੀ ਕਹਾਣੀ ਸੁਣਾਈ ਗਈ ਹੈ। ਚਿੜੀ, ਰੁੱਖ, ਬਿੱਲੀ ਅਤੇ ਸੱਪ, ਇਹਦੇ ਵਿੱਚ ਵੀ ਸੇਧ ਦੇਣ ਵਾਸਤੇ ਕਹਾਣੀ ਦਾ ਰੂਪ ਲਿਆ ਗਿਆ ਹੈ, ਲੇਕਿਨ ਫੁਲਕਾਰੀ ਕਲਾ ਵਿੱਚ ਕਹਾਣੀ ਦਾ ਕੋਈ ਰੂਪ ਨਹੀਂ ਹੈ, ਕਿਉਂਕਿ ਫੁਲਕਾਰੀ ਕਲਾ ਦੇ ਵਿੱਚ ਸਿੱਧੀ ਅਤੇ ਸਪਸ਼ਟ ਗੱਲ ਜਿਹੜੀ ਹੈ ਢੁੱਕਵੀਂ ਸਰਲ ਅੰਦਾਜ਼ੇ ਨਾਲ ਇੱਕ ਲੇਖ ਵਾਂਗੂ ਲਿਖੀ ਗਈ ਹੈ, ਜਿਹਦੇ ਵਿੱਚ ਫੁਲਕਾਰੀ ਦੇ ਵੱਖ ਵੱਖ ਰੂਪਾਂ ਬਾਰੇ ਸਮਝਾਇਆ ਗਿਆ ਹੈ। ਉੱਪਰ ਆਪਾਂ ਪੈਰਾ ਪੜ੍ਹ ਕੇ ਵੀ ਆਏ ਹਾਂ। ਸੋ ਫੁਲਕਾਰੀ ਕਲਾ ਜਿਹੜੀ ਹੈ ਉਹ ਹੈ ਇੱਕ ਲੇਖ। ਨੈਕਸਟ ਹੈ, ਸਾਹਾਂ ਨਾਲ ਨਿਭਾਉਣਾ ਦਾ ਕੀ ਅਰਥ ਹੈ? ਸਾਹਾਂ ਨਾਲ ਨਿਭਾਉਣ ਦਾ ਕੀ ਅਰਥ ਹੁੰਦਾ? ਸਾਹ ਚੜ੍ਹਨਾ, ਮਰਦੇ ਦਮ ਤੱਕ ਸਾਹ ਲੈਣਾ ਜਾਂ ਸਾਹ ਨਾ ਆਉਣਾ। ਤਾਂ ਸਾਰੇ ਬੱਚੇ ਸਮਝਦੇ ਨੇ ਕਿ ਅਸੀਂ ਆਮ ਹੀ ਸੁਣਦੇ ਹਾਂ, ਸ਼ਬਦ ਵੀ ਸੁਣੇ ਹੋਣਗੇ ਕਿ ਮੈਂ ਤੇਰਾ ਸਾਥ ਮਰਦੇ ਦਮ ਤੱਕ ਨਿਭਾਵਾਂਗਾ, ਹਾਂ ਤੂੰ ਮੇਰਾ ਸੱਚਾ ਮਿੱਤਰ ਹੈ, ਮੈਂ ਤੇਰਾ ਸਾਥ ਮਰਦੇ ਦਮ ਤੱਕ ਨਿਭਾਵਾਂਗਾ। ਇਸ ਦਾ ਕੀ ਮਤਲਬ ਹੈ ਸਾਹਾਂ ਨਾਲ ਦਾ? ਮਰਦੇ ਦਮ ਤੱਕ। ਇਹ ਜਿਹੜਾ ਹੈ ਸਾਡਾ ਬਿਲਕੁਲ ਸਹੀ ਉੱਤਰ ਹੋਏਗਾ। ਪ੍ਰਸ਼ਨ ਨੰਬਰ 17 ਹੈ, ਸੱਚੀ ਮਿੱਤਰਤਾ ਕਾਵਿ ਕਹਾਣੀ ਵਿੱਚ ਆੜੀ ਕਿਸ ਨੇ ਪੁਗਾਈ? ਦੋਸਤੀ ਹੁੰਦੀ ਹੈ ਆੜੀ, ਠੀਕ ਹੈ, ਆੜੀ ਨੂੰ ਆਪਾਂ ਕੀ ਕਹਿੰਦੇ ਹਾਂ? ਦੋਸਤੀ ਕਹਿੰਦੇ ਬੱਚਿਓ। ਸੋ ਦੋਸਤੀ ਕਿਸ ਨੇ ਪੁਗਾਈ ਸੀ? ਕੁੱਤੇ ਨੇ, ਕੁੱਕੜ ਨੇ, ਲੂੰਬੜੀ ਨੇ ਕਿ ਪ੍ਰੋਕਤ? ਸਾਰੇ ਨੇ। ਤੁਸੀਂ ਕਵਿਤਾ ਪੜ੍ਹੀ ਹੈ, ਇਹਦੇ ਵਿੱਚ ਕੁੱਕੜ ਅਤੇ ਕੁੱਤੇ ਦੀ ਦੋਸਤੀ ਹੁੰਦੀ ਹੈ, ਲੇਕਿਨ ਲੂੰਬੜੀ ਤੋਂ ਬਚਣ ਖਾਤਰ ਲੂੰਬੜੀ ਜਦੋਂ ਉਸਨੂੰ ਕਹਿੰਦੀ ਹੈ ਕਿ ਤੂੰ ਮੈਨੂੰ ਕੁਛ ਗਾ ਕੇ ਸੁਣਾ ਜਾਂ ਥੱਲੇ ਆ, ਤਾਂ ਕੁੱਕੜ ਕਹਿੰਦਾ ਹੈ ਕਿ ਨਹੀਂ, ਮੈਂ ਥੱਲੇ ਨਹੀਂ ਆ ਸਕਦਾ। ਇਸ ਕਰਕੇ ਇਹਦੇ ਵਿੱਚ ਜਿਹੜੀ ਦੋਸਤੀ ਨਿਭਾਈ ਹੈ ਉਹ ਦੋਵਾਂ ਨੇ ਇੱਕ ਦੂਜੇ ਨੇ ਨਿਭਾਈ ਹੈ, ਪਰ ਕਵਿਤਾ ਰੂਪ ਦੇ ਵਿੱਚ ਜਦੋਂ ਆਪਾਂ ਉੱਤਰ ਕੱਢਦੇ ਹਾਂ ਤਾਂ ਇਹਦੇ ਵਿੱਚ ਜਿਹੜਾ ਹੈ ਉਹ ਦੋਸਤੀ ਕੁੱਤੇ ਨੇ ਨਿਭਾਈ ਹੈ। ਤੁਸੀਂ ਇਹ ਕਵਿਤਾ ਜਿਹੜੀ ਹੈ, ਕਾਵਿ ਕਹਾਣੀ ਜਿਹੜੀ ਹੈ ਉਹ ਪੜ੍ਹ ਸਕਦੇ ਹੋ, ਉਸ ਵਿੱਚ ਸਪਸ਼ਟ ਇਹ ਗੱਲ ਲਿਖੀ ਹੈ। ਪ੍ਰਸ਼ਨ ਨੰਬਰ 18 ਹੈ, ਸਾਡਾ ਪਾਰਸ ਸਾਡਾ ਪਾਤਸ਼ਾਹ ਵਿੱਚ ਬੱਚੇ ਕੀ ਝਾੜ ਰਹੇ ਸਨ? ਅਤੇ ਸਾਰੇ ਬੱਚਿਆਂ ਨੂੰ ਪਤਾ ਕਿ ਬੱਚੇ ਕੀ ਝਾੜ ਰਹੇ ਸਨ? ਅੰਬ ਝਾੜ ਰਹੇ ਸਨ, ਬੇਰ ਝਾੜ ਰਹੇ ਸਨ, ਅਮਰੂਦ ਝਾੜ ਰਹੇ ਸਨ ਕਿ ਜਾਮਣ ਝਾੜ ਰਹੇ ਸਨ? ਸ਼ਾਬਾਸ਼, ਦੱਸੋ। ਇਸ ਵਿੱਚ ਬੱਚੇ ਬੇਰ ਝਾੜ ਰਹੇ ਸਨ। ਨੈਕਸਟ ਹੈ, ਹਿੰਦੀ ਚਾਦਰ ਕਿਹੜੇ ਗੁਰੂ ਸਾਹਿਬ ਨੂੰ ਆਖਦੇ ਹਨ? ਤਾਂ ਸਾਰੇ ਬੱਚਿਆਂ ਨੂੰ ਪਤਾ ਹੈ, ਅਤੇ ਆਪਾਂ ਪ੍ਰੇਅਰ ਵਿੱਚ ਸਵੇਰ ਦੀ ਸਭਾ ਦੇ ਵਿੱਚ ਵੀ ਤਕਰੀਬਨ ਬੜੀ ਵਾਰ ਦੱਸਿਆ ਹੈ ਕਿ ਹਿੰਦੀ ਚਾਦਰ ਜਿਹੜੀ ਹੈ ਉਹ ਕਿਸ ਨੂੰ ਕਹਿੰਦੇ ਨੇ? ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਕਹਿੰਦੇ ਨੇ। ਪ੍ਰਸ਼ਨ ਨੰਬਰ 20 ਹੈ, ਸਿਰ 'ਤੇ ਪੰਡ ਚੁੱਕਣ ਵਾਲੇ ਨੂੰ ਕੀ ਕਹਿੰਦੇ ਨੇ?
ਤੁਹਾਨੂੰ ਯਾਦ ਆ ਗਿਆ ਹੋਵੇਗਾ, ਪੰਡ ਚੁੱਕਣ ਵਾਲੇ ਨੂੰ, ਸਿਰ 'ਤੇ ਪੰਡ ਚੁੱਕਣ ਵਾਲੇ ਨੂੰ ਕੀ ਕਹਿੰਦੇ ਆ? ਕੁੱਲੀ, ਮਜ਼ਦੂਰ, ਪਾਂਡੀ ਅਤੇ ਕਿਸਾਨ। ਪਾਂਡੀ ਪਾਤਸ਼ਾਹ ਤੁਹਾਨੂੰ ਯਾਦ ਆ ਗਿਆ ਹੋਵੇਗਾ, ਸੋ ਮੈਂ ਟਿੱਕ ਲਗਾ ਰਿਹਾ ਹਾਂ ਪਾਂਡੀ 'ਤੇ, ਤੁਹਾਨੂੰ ਵੀ ਯਾਦ ਆ ਗਿਆ ਹੋਵੇਗਾ। ਨੈਕਸਟ ਹੈ, ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਦਿਓ। ਬੱਚੇ ਕਿਹੋ ਜਿਹੀ ਕੌਮ ਦੇ ਵਾਰਸ ਹਨ, ਇਹ ਪਹਿਲਾ ਪ੍ਰਸ਼ਨ ਹੈ। ਸੱਪ ਨੇ ਗੁੱਸੇ ਵਿੱਚ ਕੀ ਕੀਤਾ, ਇਹ ਦੂਸਰਾ ਪ੍ਰਸ਼ਨ ਹੈ। ਗੱਤਕੇ ਦੀ ਖੇਡ ਦੇ ਮੁੱਖ ਕੇਂਦਰ ਕਿਹੜੇ ਹਨ? ਅਗਲਾ ਹੈ, ਪੋਹ ਵਿੱਚ ਕਿਹੋ ਜਿਹੀ ਠੰਡ ਹੁੰਦੀ ਹੈ? ਇਹ ਜਿਹੜੇ ਚਾਰ ਦੇ ਚਾਰ ਪ੍ਰਸ਼ਨ ਨੇ ਬੇਟਾ, ਇਹ ਤੁਹਾਡੇ ਅਭਿਆਸ ਦੀ ਮੰਗ ਕਰਦੇ ਨੇ, ਮੈਂ ਇੱਥੇ ਉੱਤਰ ਨਹੀਂ ਦੇਵਾਂਗਾ। ਕਾਰਨ ਇਹ ਹੈ ਕਿ ਸਾਰੇ ਬੱਚਿਆਂ ਨੇ ਇਸ ਨੂੰ ਕਾਪੀ 'ਤੇ ਲਿਖਣ ਦੀ ਅਭਿਆਸ ਕਰਨੀ ਹੈ। ਜਿਵੇਂ ਮੈਂ ਸ਼ੁਰੂ 'ਚ ਹੀ ਵੀਡੀਓ ਸ਼ੁਰੂ 'ਚ ਕਿਹਾ ਸੀ ਕਿ ਐਗਜ਼ਾਮ ਜਿਹੜਾ ਹੈ, ਪੇਪਰ ਜਿਹੜਾ ਹੈ, ਇਹ ਲਿਖਣ ਦਾ ਵਿਸ਼ਾ ਹੈ, ਪੜ੍ਹ ਕੇ ਸਮਝਣ ਦਾ ਵਿਸ਼ਾ ਇੱਥੋਂ ਤੱਕ ਹੀ ਹੈ। ਤੁਸੀਂ ਲਿਖ ਕੇ ਇਹਨਾਂ ਚੌਂ ਪ੍ਰਸ਼ਨਾਂ ਦਾ ਅਭਿਆਸ ਜਿਹੜਾ ਹੈ ਆਪਣੀ ਕਾਪੀਆਂ ਉੱਪਰ, ਰਫ ਕਾਪੀਆਂ ਉੱਪਰ ਕਰ ਸਕਦੇ ਹੋ। ਇਸ ਤੋਂ ਅੱਗੇ ਹੈ ਸਿਰਜਣਾਤਮਕ ਪਰਖ ਹੈ, ਮਾਇੰਡ ਮੈਪਿੰਗ। ਇਹ ਵੀ ਮੈਂ ਸ਼ੁਰੂ 'ਚ ਦੱਸਿਆ ਸੀ ਕਿ ਮਾਇੰਡ ਮੈਪਿੰਗ ਕਿਵੇਂ ਕਰਨੀ ਹੈ। ਸੋ ਫੋਕਸ ਕਰਨਾ ਹੁੰਦਾ ਹੈ ਆਪਾਂ ਕਿ ਗੱਲ ਕਿਹਦੇ ਬਾਰੇ ਪੁੱਛੀ ਗਈ ਹੈ। ਦਰੱਖਤਾਂ ਬਾਰੇ ਗੱਲ ਪੁੱਛੀ ਗਈ ਹੈ, ਦਰੱਖਤਾਂ ਦਾ ਕੀ ਪੁੱਛਿਆ ਗਿਆ? ਨਾਂ ਪੁੱਛੇ ਗਏ ਆ ਦਰੱਖਤਾਂ ਦੇ। ਸੋ ਇਹ ਬਹੁਤ ਸੌਖਾ, ਤੁਸੀਂ ਕਿਸੇ ਵੀ ਦਰੱਖਤਾਂ ਦੇ ਨਾਮ ਜਿਹੜੇ ਆ ਲਿਖ ਸਕਦੇ ਹੋ। ਟੋਟਲ ਜਿਹੜੇ ਨੇ 6 ਪੁੱਛੇ ਗਏ ਨੇ, 1, 2, 3, 4, 5, 6। ਸੋ ਇਹ 6 ਦੇ ਨਾਂ ਤੁਸੀਂ ਜਿਹੜੇ ਹੈ ਇਹ ਦਰੱਖਤਾਂ ਦੇ ਲਿਖ ਸਕਦੇ ਹੋ, ਬਹੁਤ ਹੀ ਆਸਾਨ ਨੇ, ਸਪੈਲਿੰਗ ਬਿਲਕੁਲ ਸਹੀ ਲਿਖਣੇ ਨੇ। ਪ੍ਰਸ਼ਨ ਨੰਬਰ 23 ਹੈ, ਹੇਠ ਲਿਖੇ ਸ਼ਬਦ ਜੋੜਿਆਂ ਨੂੰ ਦੱਸੇ ਅਨੁਸਾਰ ਉਹਨਾਂ ਦੇ ਸਮਾਨਾਰਥਕ ਸ਼ਬਦਾਂ ਨਾਲ ਆਪਾਂ ਮਿਲਾਉਣਾ। ਸਮਾਨਾਰਥਕ ਸ਼ਬਦ ਕੀ ਹੁੰਦੇ ਨੇ? ਸ਼ਬਦ ਦਾ ਭੇਦ ਇੱਕੋ ਹੀ ਹੋਵੇ, ਉਸਦਾ ਜਿਹੜਾ ਸ਼ਬਦ ਦਾ ਅਸਲ ਅਰਥ ਹੈ ਦੂਜੇ ਸ਼ਬਦ ਨਾਲ ਮੇਲ ਖਾਂਦਾ ਹੋਵੇ। ਜਿਵੇਂ ਸ਼ਕਤੀ ਹੈ ਤਾਂ ਸ਼ਕਤੀ ਦਾ ਸਮਾਨਾਰਥਕ ਸ਼ਬਦ ਕੀ ਹੋਏਗਾ? ਤਾਕਤ। ਠੀਕ ਹੈ, ਇਸੇ ਤਰ੍ਹਾਂ ਹੀ ਪਰਾਂ ਵਰਗੇ ਦਾ ਸਮਾਨਾਰਥਕ ਸ਼ਬਦ ਕੀ ਹੋਏਗਾ? ਖੰਭਾਂ ਵਰਗੇ। ਇਸੇ ਤਰ੍ਹਾਂ ਹੀ ਚੇਤਾ ਸ਼ਬਦ ਦਾ ਸਮਾਨਾਰਥਕ ਸ਼ਬਦ ਕੀ ਹੋਏਗਾ? ਯਾਦ ਸ਼ਕਤੀ। ਔਰ ਹਉਮੈ ਦਾ ਸਮਾਨਾਰਥਕ ਸ਼ਬਦ ਕੀ ਹੋਏਗਾ? ਹੰਕਾਰ। ਇਹ ਯਾਦ ਰੱਖਣਾ ਹੈ। ਠੀਕ ਹੈ, ਨੈਕਸਟ ਪ੍ਰਸ਼ਨ ਨੰਬਰ 24 ਹੈ, ਹੇਠਾਂ ਦਿੱਤੀਆਂ ਖਾਲੀ ਥਾਵਾਂ ਵਿੱਚ ਢੁਕਵਾਂ ਸ਼ਬਦ ਭਰੋ। ਇਹ ਬਹੁਤ ਆਸਾਨ ਹੁੰਦਾ ਹੈ ਬੇਟੇ, ਇਸ ਦੀ ਗਲਤੀ ਬਹੁਤੇ ਬੱਚੇ ਕਰਦੇ ਨੇ। ਖਾਲੀ ਥਾਵਾਂ ਦੇ ਵਿੱਚ ਕਾਹਲੀ ਨਾਲ ਪਹਿਲੀ ਖਾਲੀ ਸਥਾਨ ਦਾ ਉੱਤਰ ਦੂਜੀ ਖਾਲੀ ਸਥਾਨ 'ਚ, ਤੀਸਰੇ ਦਾ ਉੱਤਰ ਪਹਿਲੀ ਵਿੱਚ, ਪਹਿਲੀ ਦਾ ਚੌਥੇ ਵਿੱਚ, ਇਸ ਤਰ੍ਹਾਂ ਦੀਆਂ ਗਲਤੀਆਂ ਕਰਦੇ ਨੇ। ਸਭ ਤੋਂ ਪਹਿਲਾਂ ਬੇਵੱਸੀ ਸ਼ਬਦ ਆਪਾਂ ਇਕੱਲਾ ਇਕੱਲਾ ਸ਼ਬਦ ਲੈਣਾ ਹੈ, ਯਾਦ ਰੱਖਣਾ ਹੈ। ਇਕੱਲੇ ਇਕੱਲੇ ਸ਼ਬਦ ਨੂੰ ਚੁਣਾਂਗੇ ਤਾਂ ਆਸਾਨੀ ਰਹੇਗੀ, ਬੇਵੱਸੀ। ਹੁਣ ਆਪਾਂ ਸਾਰੇ ਵਾਕ ਪੜ੍ਹਾਂਗੇ, ਬੇਵੱਸੀ ਕਿੱਥੇ ਫਿੱਟ ਪਏਗਾ? ਅੱਜ ਕੱਲ੍ਹ ਦੀਆਂ ਕੁੜੀਆਂ ਨੂੰ ਬੇਵੱਸੀ ਕੱਢਣਾ ਭੁੱਲ ਗਿਆ, ਇਹ ਨਹੀਂ ਆਏਗਾ। ਮਹਾਰਾਜਾ ਰਣਜੀਤ ਸਿੰਘ ਨੂੰ ਬੇਵੱਸੀ ਕਿਹਾ ਜਾਂਦਾ ਹੈ, ਇਹ ਵੀ ਨਹੀਂ ਆਏਗਾ। ਰੇਸ਼ਮ ਦੇ ਕੀੜੇ ਦੁਆਰਾ ਬਣਾਈ ਕੋਸ਼ਣੀ ਨੂੰ ਬੇਵੱਸੀ ਕਹਿੰਦੇ ਹਨ, ਨਹੀਂ। ਡੱਬੇ ਖਰਗੋਸ਼ ਦੀ ਆਵਾਜ਼ ਵਿੱਚ ਬੇਵੱਸੀ ਸੀ, ਇਹਦਾ ਮਤਲਬ ਸਾਡਾ ਉੱਤਰ
ਇੱਥੇ ਫਿੱਟ ਹੋਏਗਾ। ਇਸ ਤਰ੍ਹਾਂ ਅਸੀਂ ਬਾਕੀ ਅੰਦਾਜ਼ੇ ਲਗਾਉਣੇ ਨੇ। ਕੋਕੂਨ ਹੈ, ਸੋ ਰੇਸ਼ਮ ਦੇ ਕੀੜੇ ਨਾਲ ਸੰਬੰਧਿਤ ਹੈ ਤਾਂ ਇੱਥੇ ਫਿੱਟ ਹੋਏਗਾ। ਇਸ ਤਰ੍ਹਾਂ ਹੀ ਮਹਾਰਾਜਾ ਰਣਜੀਤ ਸਿੰਘ, ਅਗਲਾ ਹੈ ਸ਼ੇਰੇ ਪੰਜਾਬ, ਤਾਂ ਕਿਸ ਨੂੰ ਕਿਹਾ ਜਾਂਦਾ ਹੈ? ਮਹਾਰਾਜਾ ਰਣਜੀਤ ਸਿੰਘ ਨੂੰ ਆਪਣੇ ਆਪ ਉੱਤਰ ਮਿਲਦੇ ਜਾਣਗੇ, ਇੱਥੇ ਫਿੱਟ ਹੋਏਗਾ। ਔਰ ਕਸੀਦਾ ਜਿਹੜਾ ਹੈ, ਕੁੜੀਆਂ ਨੂੰ ਕਸੀਦਾ ਕੱਢਣਾ ਭੁੱਲ ਗਿਆ ਹੈ, ਇਹ ਪਹਿਲੇ ਵਿੱਚ ਫਿੱਟ ਹੋਏਗਾ। ਸਾਰੇ ਬੱਚਿਆਂ ਨੂੰ ਸਮਝ ਲੱਗ ਗਈ ਹੋਏਗੀ ਕਿ ਕਿਵੇਂ ਖਾਲਿਸਤਾਨ ਜਿਹੜੇ ਨੇ ਭਰਨੇ ਹੁੰਦੇ ਨੇ। ਕਾਲੀ ਨਹੀਂ ਕਰਨੀ, ਪਹਿਲੇ ਸ਼ਬਦ ਨੂੰ ਚੁਣ ਕੇ ਪਹਿਲਾਂ ਫਿੱਟ ਕਰਨਾ ਹੁੰਦਾ ਹੈ, ਆਪਣੇ ਆਪ ਫਿਰ ਸ਼ਬਦ ਤੁਰੇ ਆਉਂਦੇ ਨੇ, ਖਾਲਿਸਤਾਨ ਭਰਦੇ ਜਾਂਦੇ। ਨੈਕਸਟ ਹੈ ਬੇਟਾ ਕੁਸ਼ਚਨ ਨੰਬਰ 25। ਇਸ ਤਸਵੀਰ ਬਾਰੇ ਆਪਾਂ 3 ਸਤਰਾਂ ਲਿਖਣੀਆਂ ਨੇ। ਕੋਈ 3 ਸਤਰਾਂ ਲਿਖ ਸਕਦੇ ਹੋ। ਇਹ ਤਸਵੀਰ ਕਿਸ ਦੀ ਹੈ, ਕਿਸ ਕਾਵਿ ਸੰਗ੍ਰਹਿ ਵਿੱਚੋਂ ਲਈ ਗਈ ਹੈ, ਇਹਦੇ ਵਿੱਚ ਕਿਸ ਕਿਸ ਦੀ ਮਿੱਤਰਤਾ ਹੈ, ਇਸ ਵਿੱਚ ਲੂੰਬੜੀ ਕੀ ਕਰ ਰਹੀ ਹੈ, ਕਿਸ ਕੁਛ ਵੀ ਵਾਕ ਤੁਸੀਂ ਜਿਹੜੇ ਹੈ ਇਹਨਾਂ ਬਾਰੇ ਲਿਖ ਸਕਦੇ ਹੋ। ਸਤਰਾਂ ਲਿਖਣੀਆਂ ਨੇ, ਲੇਕਿਨ ਉਹ ਸਤਰਾਂ ਕਿਹੜੀਆਂ ਨੇ? ਉਹ ਸਤਰਾਂ ਲਿਖਣੀਆਂ ਨੇ ਕਾਵਿ ਸਤਰਾਂ, ਜੋ ਕਵਿਤਾ ਵਿੱਚ ਸਤਰਾਂ ਆਈਆਂ ਨੇ ਉਹਨਾਂ ਬਾਰੇ ਲਿਖਣਾ ਹੈ। ਸੋਚ ਮੈਂ ਤੁਹਾਨੂੰ ਦੱਸਦੀ ਹਾਂ ਕਿ ਕਿਵੇਂ ਸੋਚਣੀ ਹੈ। ਇਸ ਕਾਵਿ ਨੂੰ ਪਹਿਲਾਂ ਸੋਚਣਾ ਹੈ ਕਹਾਣੀ ਨੂੰ ਕੀ ਸੀ, ਫਿਰ ਆਪਣੇ ਆਪ ਕਵਿਤਾ ਜਿਹੜੀ ਤੁਹਾਡੇ ਦਿਮਾਗ ਵਿੱਚ ਆਉਣੀ ਸ਼ੁਰੂ ਹੋਏਗੀ, ਫਿਰ ਤੁਸੀਂ ਆਸਾਨੀ ਨਾਲ ਇਸ ਨੂੰ ਆਰਾਮ ਨਾਲ ਜਿਹੜਾ ਹੈ ਇਹਨਾਂ ਸਤਰਾਂ ਨੂੰ ਲਿਖਣ ਦੇ ਯੋਗ ਹੋ ਜੂਗੇ। ਸੋ ਇਸ ਵਿੱਚ ਤੁਹਾਡਾ ਪੰਜਾਬੀ ਦਾ ਪੇਪਰ, ਪ੍ਰੈਕਟਿਸ ਪੇਪਰ ਜਿਹੜਾ ਤੁਹਾਨੂੰ ਮੈਂ ਕਰਨ ਦਾ ਢੰਗ ਦੱਸਿਆ, ਬੜੇ ਆਰਾਮ ਨਾਲ ਯਾਦ ਕਰਨਾ ਜ਼ਰੂਰੀ ਹੈ, ਉਸ ਤੋਂ ਬਾਅਦ ਜ਼ਰੂਰੀ ਹੈ ਲਿਖਣਾ। ਪ੍ਰਸ਼ਨ ਨੰਬਰ 26 ਸਾਡੇ ਕੋਲ ਹੈ ਕਿ ਮੁੱਖ ਅਧਿਆਪਕ ਜਾਂ ਅਧਿਆਪਕਾ ਜੀ ਨੂੰ ਸਕੂਲ ਛੱਡਣ ਦਾ ਸਰਟੀਫਿਕੇਟ ਲੈਣ ਲਈ ਵਿਨੈ ਪੱਤਰ ਲਿਖਣਾ ਹੈ। ਇਹਦੇ ਬਾਰੇ ਮੈਂ ਕਾਫੀ ਵਿਸਤਾਰ ਨਾਲ ਪਹਿਲਾਂ ਵੀ ਦੱਸ ਚੁੱਕਾ ਹਾਂ ਕਿ 3 ਭਾਗ ਹੁੰਦੇ ਨੇ ਕਿਸੇ ਵੀ ਵਿਨੈ ਪੱਤਰ ਦੇ। ਪਹਿਲਾ ਐਡਰੈਸ ਵਾਲਾ ਭਾਗ ਹੁੰਦਾ ਹੈ, ਜਿਹਦੇ ਵਿੱਚ ਸਭ ਤੋਂ ਉੱਪਰ ਐਡਰੈਸ ਲਿਖਣਾ ਹੈ ਕਿ ਕਿਹਨੂੰ ਤੁਸੀਂ ਸੰਬੋਧਨ ਕਰ ਰਹੇ ਹੋ। ਫਿਰ ਮੇਨ ਕੰਟੈਂਟ ਹੈ ਵਿੱਚ ਇਹਦੇ, ਜਿਹਨੂੰ ਅਸੀਂ ਸਾਰ ਕਹਿੰਦੇ ਹਾਂ ਜਾਂ ਜਿਸ ਨੂੰ ਅਸੀਂ ਪੂਰਾ ਦਾ ਪੂਰਾ ਸਰਲ ਭਾਸ਼ਾ 'ਚ ਅਗਰ ਕਿਹਾ ਜਾਵੇ ਤਾਂ ਉਸਨੂੰ ਅਸੀਂ ਕਹਿੰਦੇ ਹਾਂ ਕਿ ਮੁੱਖ ਜਿਹੜਾ ਵਿਸ਼ਾ ਹੈ ਸਾਡਾ ਉਹ ਵਿਚਕਾਰ ਆਉਂਦਾ ਹੈ, ਔਰ ਲਾਸਟ 'ਤੇ ਸਾਡਾ ਜਿਹੜਾ ਹੈ ਭੇਜਣ ਵਾਲੇ ਜਿਹਨੂੰ ਅਸੀਂ ਭੇਜ ਰਹੇ ਹਾਂ, ਆਪਣਾ ਨਾਮ ਲਿਖਾਂਗੇ, ਆਪਣੇ ਬਾਰੇ ਲਿਖਾਂਗੇ, ਐਕਸਪੈਕਟਡ ਸ਼ਬਦ ਲਿਖਾਂਗੇ। ਇਸ ਤਰ੍ਹਾਂ ਅਸੀਂ ਇਸ ਨੂੰ ਸੰਪੂਰਨ ਕਰਦੇ ਹਾਂ। ਇਸ ਨੂੰ ਤੁਹਾਨੂੰ ਯਾਦ ਕਰਨਾ ਬਹੁਤ ਜ਼ਰੂਰੀ ਹੈ। ਸੋ ਇਹ ਸੀ ਬੇਟਾ ਹਲਕਾ ਫੁਲਕਾ, ਮੈਂ ਤੁਹਾਨੂੰ ਦੱਸਿਆ ਕਿ ਕਿਵੇਂ ਤੁਸੀਂ ਇਸ ਪੰਜਾਬੀ ਦੇ ਪੇਪਰ ਨੂੰ ਹੱਲ ਕਰਨਾ ਹੈ। ਆਈ ਹੋਪ ਕਿ ਤੁਸੀਂ ਚੰਗੀ ਤਰ੍ਹਾਂ ਇਸ ਨੂੰ ਸਮਝਿਆ ਹੋਵੇਗਾ। ਤੁਹਾਡੇ ਅਧਿਆਪਕ ਮੇਰੇ ਸਾਥੀ ਜਿਹੜੇ ਨੇ ਉਹ ਜ਼ਰੂਰ ਤੁਹਾਨੂੰ ਪ੍ਰੋਜੈਕਟਰ ਦੇ ਉੱਪਰ, ਐਲਸੀਡੀ ਦੇ ਉੱਪਰ ਇਸ ਨੂੰ ਸਮਝਾਉਣਗੇ, ਇਸ ਵੀਡੀਓ ਨੂੰ ਦਿਖਾਉਣਗੇ। ਆਪ ਵੀ ਕੋਸ਼ਿਸ਼ ਕਰ ਰਹੇ ਨੇ, ਤੁਸੀਂ ਵੀ ਕੋਸ਼ਿਸ਼ ਕਰੋ, ਘਰ ਵੀ ਦੇਖ ਸਕਦੇ ਹੋ, ਨਾਲ ਨਾਲ ਪ੍ਰੈਕਟਿਸ ਕਰ ਸਕਦੇ ਹੋ। ਅਗਲੀ ਵੀਡੀਓ ਦੇ ਵਿੱਚ ਆਪਾਂ ਬੇਟਾ ਗੱਲ ਕਰਾਂਗੇ ਇੱਕ ਨਵੇਂ ਵਿਸ਼ੇ ਦੀ, ਉਸ ਨਵੇਂ ਪ੍ਰੈਕਟਿਸ ਪੇਪਰ ਦੀ, ਕਿ ਉਸਨੂੰ ਕਿਵੇਂ ਹੱਲ ਕਰਨਾ ਹੈ। ਹੁਣ ਮੈਨੂੰ ਇਜਾਜ਼ਤ ਦਿਓ ਕਿਉਂਕਿ ਵੀਡੀਓ ਆਲਰੇਡੀ ਬੜਾ ਲੰਬਾ ਹੋ ਗਿਆ ਹੈ, ਬੱਚੇ ਬੋਰ ਹੋ ਜਾਂਦੇ ਨੇ। ਕੋਈ ਗੱਲ ਨਹੀਂ, ਫਿਰ ਦੁਬਾਰਾ ਕਹਾਂਗਾ, ਅਭਿਆਸ ਅਭਿਆਸ ਅਭਿਆਸ, ਲਿਖਤੀ ਲਿਖਤੀ ਲਿਖਤੀ, ਕਿਉਂਕਿ ਐਗਜ਼ਾਮ ਦੇ ਵਿੱਚ ਪੇਪਰ 'ਚ ਆਪਾਂ ਲਿਖਣਾ ਹੁੰਦਾ ਹੈ। ਫਿਰ ਮਿਲਾਂਗੇ, ਇਜਾਜ਼ਤ ਦਿਓ, ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।